अच्छा नाजरीन उन पता मैं कितने तो रहे फिर ना पहले तो अस्सलाम वालेकुम नाजरीन क्या चले सबके मेरा नाम उस्मान और आप मुझे देख रहे हैं थे करना मैं ठीक है। अच्छा मैं नाजरीन हूँ ना चला सी घर तो मैं अपनी बुढ़ी ने पूछा मैं कि कुछ खाना है तो मेरी बुढ़ी ने तो बेचारी ने कहता मैं कुछ नहीं खाना ठीक है थे ना बच्चे कितने स्पीकर उन्होंने सुन लिया कि नहीं ना सुलह मारी खान पीन की तो पिछों जिस तरह बोले ना चीके ने तो फिर मैं यार चलो लैन हूँ खैर मैं इधर आया वहाँ डोनर कबाब लैन ठीक है चलो मैं नवी ताजी शेयर कर नाजरीन तो फिर आपसे होती है आमने सामने तो नाजरीन मैं पहुंच गया इतने दुकान के उत्ते तो शुक्र यार खुली है क्योंकि मैं उन्होंने फोन कर छड़े से राह दे कि चौधरी दुकान बंद कर तो पहले और मलंगी का ऑर्डर पूरा कर दई होए तो कहते मलंगी तू किन्ने बजे पहुंचेगा और मैं क्या मलंगी ऑफ दिन बे गए मतलब कि राह लगता फिर अच्छा नाजरीन शुक्र अलहमदुल्ला उन्हें बना छड़िया सी मेरे आन तो पहले ही तो उन्हें लेकिन पैकिंग कर छड़ी है तो मैं कोशिश करना तुम घर जाना कि मैं की लिया आ जाओ अब चलते हैं घर है? यार इतनी ज्यादा मिर्चा पोई है तू कसम हाँ हाँ ये किसका है मैं कसमी के ना खाया करो कसम नहीं तो सही अच्छा ऐसी नाजरीन मेरे खान पीन मैनू जरा मेरी बुढ़ी की वजह तो पै गया हाँ सही अच्छा नाजरीन तुम मैं कहते होने कि सवेरे सवेरे नूर पीर के वेले कितने चला वे मैं चला वा यार मैं रंग कसा आ रहा अजीब जहा नहीं आ रहा है ना ठीक है नाजरीन मैं नहाता यार कसम बड़े दिन बाद बहुत ठंड लगती नाजरीन मैं की करा अच्छा मैं की कह रही तू कि मैं कितने चला वा आहो और यार एक दो तीन चार पाँच छः सात अठ जो ना मेरे काम ने थोड़े जे वो मैं ऐसी कि मैं तेरे नाल जाके करना अज मैं फिर अपनी बुढ़ी लैंदी नाल मतलब अपनी बेगम को मैं साथ लेके जा रहा हूँ एक दो दे काम ने एक दो मेरे काम ने तो मैं ऐसी कि चला रल मिल के करनी है अच्छी धुप निकली यार है ना नाजरीन गड्डी कितने खलोती अज आहो उधरले बने जा जा ठंड को नहीं यार कोई गल करनी नाजरीन है ना आ मेरी छदा दी खलोती हाँ जी जनाब कितने जाना हूँ सब तो पहले बैंक जाना है तो बैंक दे भी कोई इधर भी कोई माड़े मोटे लाया करो माड़े मोटे पैसे नहीं मैं बैंक जाना बड़े जरूरी है मेरे ना मतलब बोल बोल झूठ बोल नहीं पैसे लेने ने झूठ बोल दी नहीं नहीं पैसे ना नॉर्मल ना सब पता है आज डेट की है तेई आज मैं बाई तेई हूं बाई तेई है तो फिर सब को पता है जेड़े इस चैनल YouTube पर ना बेचारे वो डीक दिन पूरा महीना तो उन्हें दी आंदी तनख्वाह जनाब बिलकुल मैनूं भी ना पता चले नाजरी इनू ना 1,035 लाख रुपया आंदा है नहीं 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 आंदे ही मारल दे ने चल जल्दी आई मैं इथे लोता हां मैं तिनु पता है दास हो जाना ओए नाजरी मैं दास उस को नहीं हुंदा ए मजाक करता रहना अच्छा नाजरीन मैं तना कल एक मैं ना कमेंट पढ़न दिया सी ते ओदे विच ना यार रौला की पैन लगा ओदे विच ना एक अच्छा पहले ते एक साडी ने एक भैन है यार मेरी मेरी सूरत नहीं सही आंदी मैं की करा यार कोई गल करने वाली एक सेकंड ठहरो अच्छा ऐसे ही है ना आहो अच्छा नाजरीन कल ना मैं ना की सिम कॉल कर लगा था आहो उसी की एक साड़ी सिस्टर है बेल्जियम तो या स्पेन तो मैं उधर मैं ना वाला ला देवगा स्टिकर जाना तो अस्सलाम वालेकुम भैन क्या हाल चाल है आपके अल्लाह ने तुम खुश रखे और अपने घर हमेशा आबाद रहो खुश रहो ठीक है ना तो मैं नाम ले लिया उन्होंने कहा मेरा नाम लेना भाई आपने उन्होंने
ਨਾਜ਼ਰੀਨ ਮੈਂ ਤੁਹਾਨੂੰ ਬਾਅਦ ਚੋਂ ਗੱਲ ਕਰਾਂਗਾ, ਮੈਂ ਨਾ ਆ ਗਈ ਹੈ। ਆਓ ਜਨਾਬ ਚਲੀਏ। ਮੈਨੂੰ ਪਤਾ ਮੈਂ ਕਿਉਂ ਨਹੀਂ ਖਾਣ ਦਿਆ, ਇੱਕ ਤੇ ਮਾਈ ਜਿਹੜੀ ਨਾ ਗੱਲਾਂ ਕਰਨ ਦੇ ਸੀ ਤੇ ਉਹਦੇ ਮੂੰਹ ਦੇ ਵਿੱਚ ਥੁੱਕਾਂ ਜੀ ਆ ਰਹੀਆਂ, ਮੈਂ ਵੇਖਣ ਦੇ ਸੀ। ਔਰ ਦੂਸਰਾ ਮੈਨੂੰ ਐ ਸੀ ਮੈਂ ਖਾ ਲਿਆ ਤੇ ਮੈਨੂੰ ਹੋਣਾ ਕਿ ਮੈਂ ਰੋਟੀ ਵੀ ਖਾ ਲਈ ਹੈ, ਲੇਕਿਨ ਮੇਰੇ ਦਿਮਾਗ ਵਿੱਚ ਹੋਣਾ ਕਿ ਮੈਂ ਯਾ ਕੁਛ ਹੋਰ ਖਾ ਲਿਆ। ਨਹੀਂ ਨਹੀਂ ਮੈਨੂੰ ਵੀ ਨਜ਼ਰ ਆਉਂਦੇ ਸੀ। ਅੱਛਾ ਨਾਜ਼ਰੀਨ, ਜਿਹੜਾ ਮੈਂ ਤੁਹਾਨੂੰ ਕੱਟ ਕਰਕੇ ਕੈਮਰਾ ਕਹਿ ਰਿਹਾ ਸੀ ਨਾ ਕਿ ਅਸੀਂ ਇੱਥੋਂ ਨਹੀਂ ਖਾਣਾ ਤੇ ਕਿਤੋਂ ਹੋਰ ਜਾ ਕੇ ਖਾਂਦੇ ਹਾਂ, ਉਹਦੀ ਕੀ ਤਫਸੀਲ ਹੈ ਉਹ ਤੁਸੀਂ ਮੇਰੀ ਬੇਗਮ ਦੀ ਵੀਡੀਓ ਦੇ ਵਿੱਚ ਦੇਖਿਓ ਜੇ। ਮਤਲਬ ਅਸੀਂ ਨਾ ਕਿਸੇ ਜਗ੍ਹਾ 'ਤੇ ਉੱਥੇ ਖਾਣ ਗਏ ਸੀ ਨੌਟ ਸੀ, ਅਤੇ ਉੱਥੋਂ ਅਸੀਂ ਕਿਉਂ ਨਹੀਂ ਖਾਧਾ ਉਹ ਸਾਰਾ ਮੇਰੀ ਬੇਗਮ ਕੇ ਵਲੋਗ ਕੇ ਅੰਦਰ ਆਪਕੋ ਉਸਕੀ ਤਫਸੀਲ ਮਿਲ ਜਾਏਗੀ। ਅਤੇ ਬਾਕੀ ਦੀ ਸਟੋਰੀ ਇਹ ਸੀ। ਚਲੋ ਅੱਜ ਨਾਜ਼ਰੀਨ ਸ਼ੁਕਰ ਅੱਲਾ ਮਿਆਦ ਅਸੀਂ ਕਿਤੇ ਪਹੁੰਚ ਗਏ ਖਾਣ ਵਾਸਤੇ। ਮੈਂ ਕਸਮੇ ਐਵੇਂ ਕਹਿ ਬੈਠਾ ਵਾਂ ਕਿ ਭੁੱਖ ਲੱਗਦੀ, ਭੁੱਖ ਲੱਗ ਗਈ ਹੈ ਨਾ, ਅਤੇ ਮੇਰੇ ਨਾਲ ਬਹੁਤੀ ਭੁੱਖ ਮੇਰੀ ਬੁੱਢੀ ਨੂੰ ਲੱਗ ਗਈ ਸੀ। ਚੱਲ ਆ ਜਾ ਆ ਜਾ, ਅੱਗੋਂ ਤੋਂ ਨਹੀਂ ਕਹਿਣਾ। ਅੱਛਾ ਨਾਜ਼ਰੀਨ ਅਸੀਂ ਇੱਥੇ ਪਹੁੰਚ ਗਏ ਹਾਂ। ਅੱਛਾ ਮਾਹੌਲ ਹੈ ਨਾ, ਅਸੀਂ ਪਿਛਲੀ ਦਫ਼ਾ ਬਾਹਰ ਬਹਿ ਕੇ ਖਾਧੀ ਸੀ ਨਾ। ਆ ਜਾਓ ਉੱਧਰ ਬਈ, ਜਿੱਥੇ ਬਹੁਤੀ ਜਗ੍ਹਾ ਹੁੰਦੀ ਸਮਝ ਨਹੀਂ ਆਉਂਦੀ ਬਹਿਣਾ ਕਿੱਥੇ ਹੈ। ਜਲਦੀ ਆਰਡਰ ਲਾਓ। ਕੀ ਸਾਹਿਬ ਜੀ ਕੀ ਖਾਣਾ ਹੈ? ਮਸਰਾਂ ਦੀ ਦਾਲ ਕਸਮੇ ਮਜ਼ਾਕ ਨਹੀਂ ਮੈਂ ਕਰਨ ਦਿਆ, ਓਰੀਜਨਲ ਮੈਂ ਗੱਲ ਕਰਨ ਦਿਆਂ, ਇੱਥੇ ਮਸਰਾਂ ਦੀ ਦਾਲ ਬਹੁਤ ਮਜ਼ੇਦਾਰ ਬਣਾਉਂਦੇ ਨੇ, ਤੜਕਾ ਤੁੜਕਾ ਨਹੀਂ ਲਾਉਂਦੇ, ਲੇਕਿਨ ਮਸਰਾਂ ਦੀ ਦਾਲ ਬੜੀ ਮਜ਼ੇਦਾਰ ਬਣਾਉਂਦੀ ਹੈ ਇੱਥੇ ਕਸਮੇ। ਚਲੋ ਚੂਜ਼ ਕਰੀਏ। ਓਏ ਨਹੀਂ ਖਵਾਉਂਦਾ ਤੂੰ ਵੈਸੇ ਕਿ ਅੱਛਾ ਅੱਛਾ ਹਾਂ ਤੂੰ ਕਹਿ ਅੱਛਾ ਨਹੀਂ ਕਿ ਘਰ ਤੇ ਕਦੀ ਖਾਦੇ ਨਹੀਂ ਤਾਂ ਕਹਿੰਦੇ ਕਿਤੇ ਇੰਨੀ ਤਰੀਫ। ਚਲੋ ਅੱਛਾ ਚੱਲ ਇਹਨੂੰ ਨਾ ਕਰੀਏ ਬੰਦ ਤੇ ਵੇਖੀਏ ਕੀ ਖਾਣਾ ਹੈ। ਠੀਕ ਜੈਕਟ ਨੂੰ ਲਾ ਲਈ ਜਨਾਬ। ਹਾਏ ਉਹ ਨਾਜ਼ਰੀਨ ਕਸਮੇ ਇਹ ਵੇਖੋ ਨਾ, ਹੁਣ ਤੁਸੀਂ ਇਹ ਚੀਜ਼ ਉੱਥੋਂ ਖਾਂਦੇ ਤਾਂ ਲੱਭਣੀ ਸੀ ਪਹਿਲੀ ਗੱਲ ਹੈ ਫਿਰ ਉਹ ਰੱਬ ਜਾਣਦਾ ਜਨਾਬ, ਮੈਨੂੰ ਤਾਂ ਬਹੁਤ ਭੁੱਖ ਲੱਗ ਗਈ ਫਿਰ ਦੁਬਾਰਾ ਪੂਰਾ ਆ ਲੈਣਾ ਫਿਰ ਖਾਣਾ। ਅੱਛਾ ਤੇਰਾ ਇਹ ਮੇਰਾ ਵੇ ਹੈ ਨਾ, ਦੋਨੋਂ ਸਾਢੇ ਤਿੰਨ ਹੋ ਗਏ ਨੇ, ਸਾਢੇ ਤਿੰਨ ਨਹੀਂ ਜਲਦੀ ਜਲਦੀ ਭੁੱਖ ਮਰਨ ਦੇ, ਚਾਰ ਵਜੇ ਸੂਈ ਜਾਣ ਦੇ ਤੇ ਮੇਰੇ ਭੁੱਖ ਮਰਨ ਦੇ। ਜਨਾਬ ਇਹ ਤੁਸੀਂ ਨਹੀਂ ਖਾਣਾ, ਓਕੇ ਤੁਸੀਂ ਤਾਂ ਬਿਲਕੁਲ ਹੀ ਨਹੀਂ ਖਾਣਾ। ਨਹੀਂ ਤੂੰ ਵੀ ਨਹੀਂ ਖਾਣਾ, ਮੰਮੀ ਨਹੀਂ ਖਾਣਾ, ਮੈਂ ਵੈਸੇ ਹੀ ਚੋਰੀ ਕਰਕੇ ਲੈ ਜਾਣਾ। ਨਹੀਂ ਇੱਥੇ ਰੱਖਨੇ ਵਕਤ, ਤੁਸੀਂ ਬਿਲਕੁਲ ਨਹੀਂ ਖਾਣਾ। ਨਹੀਂ ਤੁਹਾਨੂੰ ਪਤਾ ਮੇਰੇ ਪੇਟ 'ਚ ਦਰਦ ਹੁੰਦੀ ਹੈ। ਅਸੀਂ ਇੱਥੋਂ ਖਾਣਾ ਸ਼ੁਰੂ ਕਰੀਏ ਨਾ ਜਨਾਬ, ਜਿੰਨੀ ਦੇਰ ਤੋਂ ਤੀਸਰਾ ਆਉਂਦਾ ਵੇ ਉਹ ਵੀ ਆ ਗਿਆ, ਉਹ ਬਲਕਿ ਆ ਗਏ ਤਾਂ ਕਿ ਅਭਿਸ਼ਕ ਤਾਂ ਚੰਦਾ ਬਸ ਫਟ ਚਿਤ੍ਰੀ ਨਾ ਬੁ ਅਜਿਸ਼ਕ ਕੈਨ ਸਪਰਾਈਟ ਸਪਰਾਈਟ ਯਾ ਕੋਲਾ ਕੋਕਾ ਕੋਲਾ ਬਿਟੇ ਦਾਸ਼ਨ ਜਨਾਬ ਤੁਹਾਡਾ ਬਲਕਿ ਤੁਹਾਡਾ ਨਹੀਂ ਮੇਰਾ ਨਹੀਂ ਹੈ ਪੀਜ਼ਾ ਖਾਵਾਂਗੇ। ਮੈਨੂੰ ਪੈਸੇ ਬਚਣ ਨਾ ਜਿਹੜੀ ਵੈਸੇ ਨਾ ਮੇਰੀ ਬੁੱਢੀ ਖਵਾਉਂਦੀ ਅੱਜ ਮੈਨੂੰ ਹਨਾ। ਚਲੋ ਖਾਣੇ ਕੇ ਬਾਅਦ ਹਾਜ਼ਰ ਹੋਤੇ ਹੈ ਕਪ ਕਪ ਕੇ ਲੀਏ, ਅੱਲਾ ਫੀਸ। ਅੱਛਾ ਨਾਜ਼ਰੀਨ ਸਾਡੇ ਕੋਲ ਸਾਰਾ ਨਹੀਂ ਖਾਧਾ ਗਿਆ, ਅਸੀਂ ਇਹ ਨਾ ਵੀ ਲੈ ਗਏ ਦੇਖਣ ਨੂੰ ਨਾਜ਼ਰੀਨ ਉਹਨੇ ਐਵੇਂ ਅਸੀਂ ਕਾਫੀ ਮੰਗਵਾ ਲਿਆ ਹੈ ਨਾ ਪਹਿਲਾਂ ਵਜੇ ਭੁੱਖ ਲੱਗੀ ਹੋਵੇ ਨਾ ਤਾਂ ਤੁਹਾਨੂੰ ਹੁੰਦਾ ਕਿ ਸਾਰਾ ਕੁਛ ਖਾ ਲਵੋ। ਅੱਛਾ ਨਾਜ਼ਰੀਨ ਇੰਨਾ ਸਾਡਾ ਬਿੱਲ ਬਣਿਆ 30 €, ਅਤੇ ਇੰਨਾ ਲੰਬਾ ਚੌੜਾ ਨਹੀਂ ਵੈਸੇ ਬਣਿਆ। ਚਲੀਏ ਸਰਕਾਰ ਆ ਜਾਓ। ਅੱਛਾ ਮੈਨੂੰ ਨਹੀਂ ਸਮਝ ਲੱਗੀ ਨਾਜ਼ਰੀਨ ਕਿ ਇੱਥੇ ਮੇਰੀ ਆਵਾਜ਼ ਕਿਉਂ ਨਹੀਂ ਰਿਕਾਰਡ ਹੋਈ, ਮੈਂ ਨਾ ਇੱਕ ਨਵਾਂ ਜਿਹਾ ਪੰਗਾ ਲੈ ਬੈਠਾ ਵਾਂ, ਤੁਸੀਂ ਮੇਰੇ ਗਲੇ ਦੇ ਵਿੱਚ ਵੇਖਣ ਦੇ ਹੋ, ਗਲੇ ਦੇ ਨਾਲ ਲੱਗਿਆ ਨਾ, ਅਤੇ ਇਹਦੀ ਵਜ੍ਹਾ ਤੋਂ ਪਤਾ ਨਹੀਂ ਮਿਊਟ ਹੋ ਗਿਆ ਸੀ ਮੇਰੀ ਆਵਾਜ਼, ਇੱਥੇ ਰਿਕਾਰਡ ਨਹੀਂ ਹੋਈ, ਅਤੇ ਮੈਂ ਤੁਹਾਡੇ ਕੋਲ ਇੱਥੇ ਲਵਾਂਗਾ ਇਜਾਜ਼ਤ, ਤੋ ਮੁਝੇ ਦੇ ਦੇ ਇਜਾਜ਼ਤ ਅਤੇ ਅੱਲਾ ਹਾਫਿਜ਼।